ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube ਚੈਨਲ ਡਾਕਟਰ ਲਾਟੀਆ 'ਤੇ। ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ ਅਤੇ ਘੰਟੀ ਵਾਲਾ ਬਟਨ ਦੱਬ ਲੈਣ ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਰਹੇ। ਅੱਜ ਆਪਾਂ ਗੱਲ ਕਰਾਂਗੇ ਟੋਰੈਕਸ ਕਫ ਸਿਰਪ ਬਾਰੇ, ਜਿਸ ਨੂੰ ਕਿ ਟੋਰਕ ਕੰਪਨੀ ਵੱਲੋਂ ਬਣਾਇਆ ਗਿਆ ਹੈ। 100 ml ਦੀ ਪੈਕਿੰਗ ਵੀ ਆਉਂਦੀ ਹੈ ਇਹਦੀ ਅਤੇ 60 ml ਦੀ ਪੈਕਿੰਗ ਵੀ ਆਉਂਦੀ ਹੈ। ਅੱਜ ਤੁਹਾਨੂੰ ਦੱਸਾਂਗੇ ਇਹ ਕਿਹਨਾਂ ਨੂੰ ਇਹ ਪੀਣਾ ਚਾਹੀਦਾ, ਕਿਹਨਾਂ ਨੂੰ ਨਹੀਂ ਪੀਣਾ ਚਾਹੀਦਾ, ਕਿਸ ਬਿਮਾਰੀ ਤੋਂ ਇਸ ਨੂੰ ਪੀਣਾ ਚਾਹੀਦਾ ਅਤੇ ਕਿੰਨੀ ਮਾਤਰਾ ਵਿੱਚ ਪੀਣਾ ਚਾਹੀਦਾ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਇਹਦੀ ਪੈਕਿੰਗ ਦੀ। ਇਸ ਤਰ੍ਹਾਂ ਦੀ ਇਹਦੀ ਪੈਕਿੰਗ ਆਉਂਦੀ ਆ। ਇਹਦੇ ਵਿੱਚ ਆਹ ਚੀਜ਼ਾਂ ਪਾਈਆਂ ਗਈਆਂ ਆ: ਡਿਫਨਾਡਰਾਈਮਾਈਨ ਹਾਈਡਰੋਕਲੋਰਿਡ 12.5 mg, ਟੈਰਪਿਨ ਹਾਈਡਰੇਟ 7.5 mg, ਐਮੋਨੀਅਮ ਕਲੋਰਾਈਡ 125 mg, ਸੋਡੀਅਮ ਸਿਟਰੇਟ 55 mg। ਇਹ ਤਾਂ ਹੀ ਇਹਦੇ ਵਿੱਚ ਜੋ ਕੁਛ ਪਾਇਆ ਗਿਆ ਵਾ। ਹੁਣ ਗੱਲ ਕਰਦੇ ਹਾਂ ਇਸ ਦੀ MRP ਦੀ, ਜੋ ਕਿ 120 ਰੁਪਏ ਹੈ। ਇਹ ਤੁਹਾਨੂੰ ਕਿਸੇ ਵੀ ਮੈਡੀਕਲ ਸਟੋਰ ਤੋਂ ਆਸਾਨੀ ਨਾਲ ਮਿਲ ਜਾਵੇਗਾ। ਹੁਣ ਗੱਲ ਕਰ ਲੈਂਦੇ ਹਾਂ ਜੀ, ਇਹ ਕਿਸ ਚੀਜ਼ ਵਾਸਤੇ ਆਉਂਦਾ ਵਾ, ਕਿਸ ਚੀਜ਼ ਤੋਂ ਇਸ ਨੂੰ ਪੀਣਾ ਚਾਹੀਦਾ ਵਾ। ਇਹ ਖਾਸ ਕਰਕੇ ਆਉਂਦਾ ਜੀ ਕਫ ਸਿਰਫ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਵੀ ਜ਼ਿਆਦਾ ਖਾਂਸੀ ਵਾਸਤੇ ਹੀ, ਖਾਂਸੀ ਨੂੰ ਹੀ ਕਫ ਕਿਹਾ ਜਾਂਦਾ ਵਾ ਅਤੇ ਖਾਂਸੀ ਵਾਸਤੇ ਹੀ ਆਉਂਦੇ ਆ। ਇਹ ਵੀ ਸੁੱਕੀ ਖਾਂਸੀ ਹੋਵੇ, ਗਲੇ 'ਚ ਖਾਰਿਸ਼ ਹੁੰਦੀ ਹੋਵੇ, ਕਫ ਵਾਲੀ ਖਾਂਸੀ ਹੋਵੇ ਤਾਂ ਵੀ ਇਹ ਪੀ ਸਕਦੇ ਹਾਂ। ਜੇ ਆਪਾਂ ਨੂੰ ਨਾਲ ਕੋਲਡ ਦੀ ਪ੍ਰੋਬਲਮ ਵੀ ਹੋਵੇ ਖਾਂਸੀ ਦੇ, ਤਾਂ ਵੀ ਇਸ ਨੂੰ ਪੀ ਸਕਦੇ ਹਾਂ। ਜਾਂ ਐਲਰਜੀ ਦੀ ਪ੍ਰੋਬਲਮ ਵੀ ਹੋਵੇ ਤਾਂ ਵੀ ਇਸ ਨੂੰ ਆਪਾਂ ਪੀ ਸਕਦੇ ਹਾਂ। ਹੁਣ ਇਸ ਦੀ ਗੱਲ ਕਰਦੇ ਹਾਂ ਕਿ ਕਿਹਨਾਂ ਨੂੰ ਪੀਣਾ ਨਹੀਂ ਚਾਹੀਦਾ। ਇਹ ਜੇ ਕੋਈ ਪ੍ਰੈਗਨੈਂਟ ਲੇਡੀ ਹੋਵੇ ਜਾਂ ਬੱਚੇ ਨੂੰ ਦੁੱਧ ਪਿਆਉਂਦੀ ਹੋਵੇ, ਉਹ ਵੀ ਇਸ ਨੂੰ ਯੂਸ ਜ਼ਿਆਦਾ ਨਾ ਕਰਨ। ਜੇ ਕਰਨਾ ਹੋਵੇ ਤਾਂ ਆਪਣੇ ਡਾਕਟਰ ਦੀ ਸਲਾਹ ਲੈ ਕੇ ਹੀ ਇਸ ਨੂੰ ਪੀਣ। ਜਾਂ ਜਿਨ੍ਹਾਂ ਨੂੰ ਕੋਈ ਲਿਵਰ ਦੀ ਪ੍ਰੋਬਲਮ ਹੋਵੇ, ਅਸਥਮਾ ਦੀ ਕੋਈ ਪ੍ਰੋਬਲਮ ਹੋਵੇ, ਜਾਂ ਗੁਰਦਿਆਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਤਾਂ ਉਹ ਵੀ ਆਪਣੇ ਡਾਕਟਰ ਦੀ ਸਲਾਹ ਲੈ ਕੇ ਹੀ ਇਸ ਨੂੰ ਪੀਣਾ ਸ਼ੁਰੂ ਕਰ ਸਕਦੇ ਆ। ਬਾਕੀ ਰਹੀ ਗੱਲ ਇਸ ਨੂੰ ਕਿੰਨੀ ਮਾਤਰਾ ਦੇ ਵਿੱਚ ਪੀਣਾ ਚਾਹੀਦਾ, ਜਿਹੜੇ ਤਾਂ 18 ਤੋਂ ਪਲੱਸ ਵਾਲੇ ਲੋਕ ਹੁੰਦੇ ਹਨ ਉਹਨਾਂ ਨੂੰ ਇਸ ਦੇ 2-2 ਚਮਚ ਦਿਨ ਵਿੱਚ 3 ਟਾਈਮ ਕੋਸੇ ਪਾਣੀ ਨਾਲ ਪੀਣੀ ਚਾਹੀਦੇ ਆ। ਅਤੇ ਜਿਹੜੇ 18 ਤੋਂ ਥੱਲੇ ਵਾਲੇ ਹੁੰਦੇ ਹਨ, ਬੱਚੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ 5 ਸਾਲ ਤੋਂ ਲੈ ਕੇ 18 ਸਾਲ ਤੱਕ ਦੇ, ਉਹਨਾਂ ਨੂੰ 1-1 ਚਮਚ ਦਿਨ ਵਿੱਚ 3 ਟਾਈਮ ਕੋਸੇ ਪਾਣੀ 'ਚ ਰਲਾ ਕੇ ਪੀ ਸਕਦੇ ਆ। ਇਸ ਦੇ ਰਿਜ਼ਲਟ ਬਹੁਤ ਹੀ ਵਧੀਆ, ਬਹੁਤ ਹੀ ਬ੍ਰਾਂਡਡ ਚੀਜ਼ ਆ, ਟੋਰਕ ਕੰਪਨੀ ਵੱਲੋਂ ਬਣਾਈ ਗਈ ਆ। ਬਹੁਤ ਹੀ ਪੁਰਾਣਾ ਬ੍ਰਾਂਡ ਹੈ ਟੋਰੈਕਸ ਕਫ ਸਿਰਫ ਅਲਵਿਦਾ ਖਾਂਸੀ। ਇਸ ਦੀ ਐਡ ਵੀ ਬਹੁਤ TV ਵਿੱਚ ਆਉਂਦੀ ਰਹੀ ਆ, ਜਿਸ ਨੂੰ ਕਿ ਆਮ ਹੀ ਲੋਕ ਦੇਖਦੇ ਅਤੇ ਜਾਣਦੇ ਆ। ਅਤੇ ਇਹ ਬਹੁਤ ਹੀ ਇੱਕ ਚੰਗੀ ਲਾਹੇਵੰਦ ਚੀਜ਼ ਆ। ਬਾਕੀ ਜਿਨ੍ਹਾਂ ਨੇ, ਇੱਕ ਜ਼ਰੂਰੀ ਇਹ ਆ, ਜਿਹੜੇ ਬੰਦੇ ਡਰਾਈਵਿੰਗ ਕਰਨੀ ਹੋਵੇ, ਉਹਨੂੰ ਖਾਂਸੀ ਦੀ ਪ੍ਰੋਬਲਮ ਹੋਵੇ, ਤਾਂ ਮੇਰੀ ਸਲਾਹ ਇਹੀ ਆ ਕਿ ਉਹ ਡਰਾਈਵਿੰਗ ਕਰਨ ਤੋਂ ਪਹਿਲਾਂ ਇਸ ਨੂੰ ਨਾ ਪੀਵੇ, ਕਿਉਂਕਿ ਇਸ ਨੂੰ ਪੀਣ ਨਾਲ ਥੋੜ੍ਹੀ ਜਿਹੀ ਸੁਸਤੀ ਜਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਘੂਕੀ ਜਿਹੀ ਮਹਿਸੂਸ ਹੁੰਦੀ ਆ। ਸੋ ਡਰਾਈਵਿੰਗ ਜਿਹਨੇ ਕਰਨੀ ਹੋਵੇ ਉਹ ਇਸ ਨੂੰ ਨਾ ਪੀਵੇ, ਜਾਂ ਪੀਣਾ ਹੈ ਤਾਂ ਫਿਰ ਡਰਾਈਵਿੰਗ ਨਾ ਕਰੋ। ਡਰਾਈਵਿੰਗ ਕਰਨ ਵਾਲਾ ਇਸ ਨੂੰ ਬਿਲਕੁਲ ਨਾ ਪੀਵੇ। ਬਾਕੀ ਤੁਸੀਂ ਆਪਣੇ ਨਜ਼ਦੀਕੀ ਦੇ ਡਾਕਟਰ ਦੀ ਸਲਾਹ ਲੈ ਕੇ ਹੀ ਇਸ ਨੂੰ ਪੀਣਾ ਸ਼ੁਰੂ ਕਰੋ। ਧੰਨਵਾਦ।